ਮੇਰੇ ਸਾਡੇ ਘਰੇ ਤੋਂ ਪਹਿਲਾਂ ਵੀ ਥੋੜਾ ਬਹੁਤ ਆਉਂਦਾ ਜਾਂਦਾ ਸੀ, ਮੇਰੇ ਘਰ ਵਾਲੇ ਦਾ ਦੋਸਤ ਬਣਿਆ ਹੋਇਆ ਸੀ। ਤੇ ਇੱਕ ਦਿਨ ਦੋ ਹਰਾਸਮੈਂਟ ਇਹ ਕਰ ਰਿਹਾ ਕਿ ਮੈਨੂੰ ਬਲੈਕਮੇਲ ਕਰ ਰਿਹਾ ਵੀ ਜੇ ਕਿਸੇ ਨੂੰ ਵੀ ਤੂੰ ਦੱਸੇਗੀ ਤਾਂ ਮੈਂ ਤੈਨੂੰ। ਉਹ ਮੇਰਾ ਯਾਰ ਦੋਸਤ ਬਣਿਆ ਹੋਇਆ ਸੀ, ਅਕਸਰ ਆਉ ਜਾਂਦਾ ਸੀ ਮੇਰੇ ਨਾਲ ਵੀ। ਸ਼ੁਰੂ ਤੋਂ ਹੀ ਮਾੜੀ ਨਿਗਾਹ ਰੱਖਦਾ ਸੀਗਾ ਅਤੇ ਕਦੋਂ ਮੈਂ ਕੰਮ ਤੋਂ ਚਲਾ ਜਾਣਾ ਅਕਸਰ ਘਰ ਆ ਜਾਂਦਾ ਸੀ ਭੈਣਾਂ ਭਰਾਵਾਂ ਤਰ੍ਹਾਂ। ਅਤੇ 7ਵਾਂ ਮਹੀਨਾ 2 ਤਰੀਕ ਨੂੰ ਫਿਰ ਅਸੀਂ ਕਰਨਾ ਹੀ ਹੈਗਾ ਸੀ, ਮੈਂ ਕੰਮ ਗਿਆ ਹੋਇਆ ਸੀਗਾ। ਪਿੰਡ ਕਾਲੂ ਰਿਟਾਰਡ ਦੀ ਮੈਂ ਰਹਿਣ ਵਾਲੀ ਹਾਂ। ਮੇਰੇ ਨਾਲ ਜਿਸ ਨੇ ਮੇਰੇ ਨਾਲ ਬਲਾਤਕਾਰ ਕੀਤਾ ਉਹ ਸਾਡੇ ਘਰ ਦੇ ਨੇੜੇ ਉਹਦੀ ਦੁਕਾਨ ਹੈ ਮੋਟਰਸਾਈਕਲਾਂ ਵਾਲੀ। ਉਹ ਮੇਰੇ ਸਾਡੇ ਘਰੇ ਤੋਂ ਪਹਿਲਾਂ ਵੀ ਥੋੜ੍ਹਾ ਬਹੁਤ ਆਉਂਦਾ ਜਾਂਦਾ ਸੀ, ਮੇਰੇ ਘਰ ਵਾਲੇ ਦਾ ਦੋਸਤ ਬਣਿਆ ਹੋਇਆ ਸੀ। ਅਤੇ ਇੱਕ ਦਿਨ ਦੋ 7ਵੇਂ ਮਹੀਨੇ ਦੀ 2 ਤਰੀਕ ਨੂੰ ਆਇਆ ਸਾਡੇ ਘਰੇ। ਅਤੇ ਮੈਨੂੰ ਕਹਿਣ ਲੱਗਿਆ ਤੁਹਾਡੇ ਘਰ ਦੇ ਕਿੱਧਰ ਗਏ, ਅਤੇ ਮੈਂ ਕਿਹਾ ਘਰੇ ਸਾਡੇ ਘਰੇ ਤਾਂ ਕੋਈ ਹੈ ਨਹੀਂ ਸੀ। ਅਤੇ ਮੈਨੂੰ ਕਹਿਣ ਲੱਗਿਆ ਗੱਲ ਸੁਣ ਤੂੰ, ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ, ਕੰਮ ਕਰ ਰਹੀ ਸੀ, ਖਾਣਾ ਖੁਣਾ ਬਣਾ ਰਹੀ ਸੀ, ਅਤੇ ਮੈਨੂੰ ਆ ਕੇ ਫੜ ਕੇ ਅਤੇ ਮੈਨੂੰ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਗਿਆ। ਮੇਰੇ ਮੂੰਹ 'ਤੇ ਹੱਥ ਆਪਣਾ ਰੱਖ ਦਿੱਤਾ ਉਸਨੇ, ਅਤੇ ਮੇਰੇ ਨਾਲ ਗਲਤ ਕਰਨ ਲੱਗ ਗਿਆ, ਮੈਨੂੰ ਜ਼ਬਰਦਸਤੀ ਕਰਨ ਲੱਗ ਗਿਆ ਜੀ। ਹਾਂਜੀ, ਉਹਦੇ ਨਾਲ ਇੱਕ ਹੋਰ ਆਇਆ ਅਤੇ ਉਸਨੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਹਾਂਜੀ, ਨਾਲ ਹੀ ਸੀ ਉਹਦੇ, ਉਸਨੇ ਵੀਡੀਓ ਬਣਾਈ ਸਾਡੀ ਵੀਡੀਓ, ਬਸ ਜਿਸ ਤਰ੍ਹਾਂ ਉਹ ਮੇਰੇ ਨਾਲ ਗਲਤ ਕਰ ਰਿਹਾ ਸੀ। ਹਾਂਜੀ, ਬੇਪੜਤ ਸੀ, ਉਸਨੇ ਵੀਡੀਓ ਬਣਾਈ। ਹਰਾਸਮੈਂਟ ਇਹ ਕਰ ਰਿਹਾ ਕਿ ਮੈਨੂੰ ਬਲੈਕਮੇਲ ਕਰ ਰਿਹਾ ਵੀ ਜੇ ਕਿਸੇ ਨੂੰ ਵੀ ਤੂੰ ਦੱਸੇਗੀ ਤਾਂ ਮੈਂ ਤੈਨੂੰ ਇਹ ਨੈੱਟ 'ਤੇ ਚੜਾ ਦਾਂਗਾ, ਐਂ ਕਰ ਦਾਂਗਾ, ਉਹ ਕਰ ਦਾਂਗਾ, ਮੈਨੂੰ ਧਮਕੀਆਂ ਹੀ ਦੇ ਰਿਹਾ ਜੀ। ਬਿਆਨ ਤਾਂ ਕੀਤੇ ਨੇ ਸਰ, ਕੋਈ ਕਾਰਵਾਈ ਨਹੀਂ ਹੋ ਰਹੀ। ਨਹੀਂ ਜੀ, ਦਬਾ ਵੀ ਰਹੀ ਹੈ ਅਤੇ ਬਸ ਕਾਰਵਾਈ ਨਹੀਂ ਹੋ ਰਹੀ। ਸਾਨੂੰ ਇਸ ਗੱਲ ਦਾ ਤਾਂ ਨਹੀਂ ਪਤਾ ਵੀ ਕਿਉਂ ਨਹੀਂ ਕਾਰਵਾਈ ਕਰ ਰਹੀ, ਅਸੀਂ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ। ਹਾਂਜੀ, ਦੋਸ਼ੀਆਂ 'ਤੇ ਕਾਰਵਾਈ ਕੀਤੀ ਜਾਵੇ। ਬਸ ਕਾਰਵਾਈ ਕੀਤੀ ਜਾਵੇ, ਸਾਨੂੰ ਜੋ ਸਾਡਾ ਜੋ ਸਾਨੂੰ ਕੀਤਾ ਉਹਨੇ ਗਲਤ ਕੀਤਾ, ਉਸਦਾ ਇਨਸਾਫ ਸਾਨੂੰ ਚਾਹੀਦਾ। ਮੈਂ ਪਿੰਡ ਕਾਲੂ ਦਾ ਰਹਿਣ ਵਾਲਾ। ਮੇਰੇ ਘਰ ਦੇ ਨਾਲ ਰੇਪ ਹੋਇਆ ਜੀ। ਉਹ ਮੇਰਾ ਯਾਰ ਦੋਸਤ ਬਣਿਆ ਹੋਇਆ ਸੀ, ਅਕਸਰ ਆਉ ਜਾਂਦਾ ਸੀ ਮੇਰੇ ਨਾਲ ਵੀ। ਸ਼ੁਰੂ ਤੋਂ ਹੀ ਮਾੜੀ ਨਿਗਾਹ ਰੱਖਦਾ ਸੀਗਾ ਅਤੇ ਕਦੋਂ ਮੈਂ ਕੰਮ ਤੋਂ ਚਲਾ ਜਾਣਾ ਅਕਸਰ ਘਰ ਆ ਜਾਂਦਾ ਸੀ ਭੈਣਾਂ ਭਰਾਵਾਂ ਤਰ੍ਹਾਂ। ਅਤੇ 7ਵਾਂ ਮਹੀਨਾ 2 ਤਰੀਕ ਨੂੰ ਫਿਰ ਅਸੀਂ ਕਰਨਾ ਹੀ ਹੈਗਾ ਸੀ, ਮੈਂ ਕੰਮ ਗਿਆ ਹੋਇਆ ਸੀਗਾ। ਅਤੇ ਉਹ ਉਹਨੇ ਆ ਕੇ ਜ਼ਬਰਦਸਤੀ ਕੀਤੀ ਅਤੇ ਉਸਨੇ ਇੱਕ ਹੋਰ ਬੰਦਾ ਨਾਲ ਲਿਆਂਦਾ ਜੀ। ਉਹਨੇ ਵੀਡੀਓ ਬਣਾਈ ਅਤੇ ਅਕਸਰ ਫਿਰ ਇਹਨੂੰ ਧਮਕੀ ਦੇ ਕੇ ਗਿਆ, ਜੇ ਘਰੇ ਦੱਸੇ ਤਾਂ ਮੈਂ ਤੈਨੂੰ ਘਰਾਂ ਨੂੰ ਮਾਰ ਦੇਵਾਂਗਾ, ਤਦ ਪਰਿਵਾਰ ਨੂੰ ਮਾਰ ਦਿਆਂਗਾ ਜੇ ਕਿਸੇ ਨੂੰ ਗੱਲਬਾਤ ਕੀਤੀ ਤਾਂ। ਫਿਰ ਉਸ ਤੋਂ ਬਾਅਦ ਇਹਨੇ ਨਾ ਦੱਸਿਆ ਜੀ, ਮੈਂ ਉੱਥੇ ਮੋੜ 'ਤੇ ਜਾਣਾ ਕੰਮ ਕਰਾਉਣਾ ਅਤੇ ਅਕਸਰ ਮੋਬਾਈਲ ਲਾ ਕੇ ਲੋਕਾਂ ਨੂੰ ਜੋੜੀ ਖੜਾ ਹੁੰਦਾ ਸੀਗਾ ਵੀ ਵੀਡੀਓ ਵਿਖਾਉਂਦਾ ਸੀ, ਮੈਨੂੰ ਵੇਖ ਕੇ ਹੱਸ ਪੈਂਦੇ ਸੀ। ਉਸ ਤੋਂ ਬਾਅਦ ਮੈਂ ਘਰ ਆ ਕੇ ਪੁੱਛਿਆ, ਮੈਂ ਪਤਾ ਨਹੀਂ ਕਿਉਂ ਵੱਸਦੇ। ਫਿਰ ਸਾਰੀ ਘਟਨਾ ਇਹਨੇ ਦੱਸੀ ਵੀ ਮੇਰੇ ਨਾਲ ਆਹ ਕੰਮ ਹੋਇਆ, ਅਤੇ ਫਿਰ ਅਸੀਂ ਦਰਖਾਸਤ ਲਾਈ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ, ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਨਹੀਂ ਜੀ, ਪਰਚਾ ਦਰਜ ਨਹੀਂ ਕੀਤਾ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਰ ਨਹੀਂ ਸੁਣਾਈ ਕਰ ਰਹੀ ਜੀ, ਇੱਥੇ ਮਡੋੜ ਦੀ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਰੇਪ ਦੇ ਉਹਨੇ ਦੋਸ਼ ਲਾਏ ਨੇ ਆਪਦੇ ਪਿੰਡ ਦੇ ਵਿਅਕਤੀ 'ਤੇ, ਪੜਤਾਲ ਕਰ ਰਹੇ, ਪੜਤਾਲ ਤੋਂ ਬਾਅਦ ਜਿਵੇਂ ਵੀ ਕਾਰਵਾਈ ਕਰਾਂਗੇ। ਮਾਮਲਾ ਸਾਡੇ ਕੋਲ ਰਾਬਟ ਦਰਜ ਹੈ, ਬਿਆਨ ਦਰਜ ਨੇ, ਬਿਆਨ ਦੀ ਪੜਤਾਲ ਕਰਕੇ ਜਿਵੇਂ ਆਪਦੇ ਪਿੰਡ ਦੇ ਬੰਦੇ ਲਾਏ ਨੇ, ਨਾਂ ਅਸੀਂ ਡਿਸਕਲੋਜ਼ ਨਹੀਂ ਕਰਦੇ।